अपना कोई नहीं है जी, कि अपना सतगुरु प्यारा जी। अपना कोई नहीं है जी, कि अपना सतगुरु प्यारा जी, कि अपना सतगुरु प्यारा जी। हाँ भाई, मैंने अफसोस है, मैं 5-6 मिनट लेट आया, माफी चाहने संगत हूँ। हाँ भाई महाराज जी, मेरे पहले जीवन के अंदर काफी परेशानियां, काफी तकलीफें रही हैं और मैं उसको भूल नहीं पाई हूँ। और जिस व्यक्ति ने वो परेशानियां मेरे जीवन के अंदर पैदा की, या जो व्यक्ति उस परेशानियों का कारण बना, उसको मैं क्षमा नहीं कर पाई हूँ और ना ही मैं अपने पिछले बीते हुए समय में जो परेशानियां हुई हैं उसको भूल पाई हूँ। हालांकि मैंने कोशिश की है लेकिन फिर भी कामयाब नहीं हुई हूँ। तो महाराज जी, क्या आप इसके बारे में कुछ बताएंगे कि किस तरह से हम अपने पिछले बीते हुए वक्त के अंदर जो परेशानियां हुई हैं उनको भूल सकें और किस तरह से उन व्यक्तियों को क्षमा कर सकें जो इन परेशानियों का कारण बने हों। हाँ, सब संतान ने इस दुनिया में परेशानियां का कारण क्या है, परेशानियां का देश क्या है, इतने कोई ना कोई एक परेशानी च दूसरी जन्म ले लेंदी है। सच पूछो तो इतने अन्ना अन्ने का आगू है, एक और नगरी है, कोर अंधेरे वाली नगरी है, बड़ी उच्च कोटी के महात्मा सदाए संसार विच आउंदे रहे। अगर ये लोग उन्हां नूं परेशानियां तां ना खड़ियां करदे, तुसीं देख सकते हो वो किन्नी दया किन्ना प्यार लेके आउंदे है। लेकिन असीं जो दुनियादार जीव हैं, सोच के देख लो कि असीं तां है सारे परेशानियां दा घर। बहुत सारा सोचना पैंदा है सानू इस संसार दे विच रहिंदिया होया, बरीकी दे विच जाके कि जिस व्यक्ति ने सानू परेशानियां पैदा कीतियां होंदियां हन कि असीं भी उस दे मतलब कोई अच्छे ख्याल रखे या असीं उस दे नाल अच्छा सलूक कीता। क्योंकि आम तौर दे ते देखा जांदा है कि मन अपने ते इल्जाम नहीं लैंदा गा, दूसरे ते थोपदा है, दूसरे नूं कहिंदा है कि मेरे नूं परेशानियां कीतियां, लेकिन आप अपना आप असी पड़ताल नहीं कर दे गए। प्यारे संत तां दया दा अंग लैके संसार विच आउंदे है, वह दया करनी जानदे है और दया ही उन्हां दा अंग हुंदा है जो कि प्रभु ने उन्हां नूं विरासत दे विच ही दित्ती हुंदी है। वध तों वध उन्हां नूं माफ़ी का खजाना दे के भेजा हुंदा है। तुसीं सोच के देख लो, महात्मा दी लोकां ने बहुत बुरी हालत कीती, जैसे कि क्रैश्ट नूं सूली ते चाढ़िया, मंसूर दी पत्थर मार के मौत कीती गई, गुरु नानक नूं कराइया ते कमला किया गया, गुरु अर्जन देव नूं गैर मनुखी तसीहे दे के शहीद कीता। लेकिन एक खास धर्म के ठेकेदारा ने धर्म के नाँ के उत्ते कीता, लेकिन महात्मा ने उसका की एक्शन लिया, प्रभु अगे फरियाद की कि तू इन्हां नूं माफ कर दे, इन्हां नूं पता नहीं गा कि असी किद्या बुरा कर्म बना रहे हैं। सोच के देख सकते हो जो महात्मा नूं इतनी माफी दे के उस प्रभु ने भेजा हुंदा है कि जेड़े जान लैन वाले नूं भी माफ कर देंदे है, वो थानू किस तरह यह सलाह दे सकते हैं कि तुसी बदला लो। महाराज कृपाल सिंह कहिंदे हुंदे सीगे कि वी काल दी नगरी जिहड़ी है इत्थे तां काल दे राज विच बदला लैंदे है, अख दे बदले अख लैंदा है, जो भी किसी दा कसूर आ उही लैंदा है, लेकिन दयाल दे राज विच तां प्यारिओ माफ़ी माफ़ी हुंदी है। सो संत तुहानू ये नहीं कहिंदे कि तुसी उन्हूं माफ़ ना करो, क्योंकि बेहतर यही हुंदा सत्संगी नूं ये संग नूं सदा कोले रखे। महाराज जी, मैंने आपका वो लेख पढ़ा है जो कि आपने कहा था कि हमें पढ़ना चाहिए, और उसको पढ़ने के बाद में मुझे काफ़ी अफसोस भी हुआ, काफ़ी दुख भी महसूस हुआ, और मैं उसमें से कुछ समझना भी चाहता हूँ। मैं ये समझना चाहता हूँ कि जब मैं यहाँ से वापस अपने घर में जाऊँगा तो जो
डाकू मुझ पर हमला करते हैं, जिनमें से दो मेन जो काम और क्रोध हैं जो मेरे पे ज़्यादा हमला करते हैं, जब वो मुझ पर हमला करें यहाँ से जाने के बाद में, और मैं आपके बारे में मधुरता से सोचूं जैसे कि आप यहाँ पर हो, बहुत खूबसूरत, बहुत मधुर हमारे प्रति, तो उस समय जब मैं आपके बारे में सोचूं और आपके बारे में सोच करके काम और क्रोध को अगर पासे करने की कोशिश करूं, तो क्या वो ऐसा नहीं होगा कि जैसे मैंने ये रस्सी आपके गले में डाल दी, प्यार की कुंडी आपके ऊपर डाल दी, लेकिन क्या ये आपके ऊपर बोझ नहीं होगा? मैं इसके बारे में समझना चाहता हूँ और चाहता हूँ कि आप इसके बारे में कुछ बताएं। हाँ भाई, मैंने खुशी है कि आप लोगों ने उस सवाल जवाब में अच्छी तरह विचारिया है, क्योंकि संत बाणी मैगजीन पढ़ने की मैं सदा ही सलाह दिना हुंदा कि उहदे अंदर ऐसे सवाल जवाब प्रेमियों के जिहड़े कीते हुंदे है, जिहड़े कि हर एक दे फायदेमंद हुंदे है, वह पढ़न तो सानू काफ़ी मदद मिल जाती है। सब तो पहला तो सत्संगी नूं ये जिहड़े पंज डाकू है इन्हां दे मुतलक मन नूं अच्छी तरह दस देना चाहिए है कि भी देख पै रहा क्रोध जिहड़ा काम है ये बेइज्जती का कारण बनता है, इंसान नूं जानवर ही बना दिंदा है, कोले खड़ा इंसान देख नहीं सकता कि मेरे कोई मैनूं कोई देख भी रहा है, और काम भोग सानू नरकां दे विच लै जांदी है। कामी आदमी शब्द नाम की कमाई नहीं कर सकता गा, उन्हें शब्द का रस ही नहीं आता गा, बेशक वह कितना भी दुगना टाइम क्यों ना लावे, काम दे सानू नुकसान मन नूं दस दे रहना चाहिए है। फिर एक ऐसी अग्नि है, ये उपर जितनी भी तुसी अग दे उपर लकड़ियां पाओ ये उतना ज़्यादा पांबड़ बढ़ते हैं, और क्यों ना पहला तो सब तो मन दे नाल असी संघर्ष करिए, उस तो बाद सानू शब्द हुंदे नाल सतगुरुआं ने लैस किया है, जिहड़े पंज पवित्र नाम है इन्हां नूं तुसी उस वेले भुलो ना, उस वेले तुसी साथ दी साथ इन्हां दा सिमरन भी करो, इहदे नाल तुहानूं मदद मिलेगी। मन जो तुहाडे अंदर उह ख्याल पैदा करता है उहदी तरफ तवज्जो ना दिओ, तुसी जरूर गुरु की तरफ उहदे पंज पवित्र नामां की तरफ तवज्जो दिओ, अवश्य सत्संगी नूं मदद मिलदी है। तुहानूं पता ही है एक सिपाही फरंट दे उत्ते जांदा है, दुश्मन का बाज दफा जोर पै जांदा है कि उस वेले वह उस दे गए हथियार सिट के कामयाब हो सकता है, कि वह आपके मालक का निमक हलाल कर रहा हुंदा है अगर वह कैर बन के भजेगा नहीं, उन्हें चाहिए सत्संगी भी चाहिए एक सिपाही की तरह मजबूत होके सिमरन के जरिए मन दे अगे खड़ा हो जाए, और उहदे अगे हार ना मन्ने। सच्चाई तो यह है कि मन के हमले तो पहले ही सानू उहदे उत्ते सिमरन का तावा बोल देना चाहिए, सिमरन का हमला कर देना चाहिए। जो साढ़े उत्ते काम हमला करता है पहले ख्यालों में आता है, जो असी ख्यालों जगह दे देने हैं फिर मन की साढ़े ते हमला करता है, फिर असी शरीर ना उस काम की भुख मिटाने हैं, इतों तक के काम भोगों में फस के असी रूहानियत का दुआलिए हो जाने हैं, रूहानियत दे विच तरक्की नहीं कर रहे होंगे, क्योंकि ऐसे सानू डूंगे खड्डे विच सड़दा है, उतों फिर असी निकल नहीं सकते, सारी जिंदगी ऐसी बदबू दिमाग नूं चढ़दी है, इंसान दे दिमाग चो ये ख्याल निकल ही नहीं रहे होंगे। गुरु अर्जन देव जी सानू काम दे जो नुकसान करता है सत्संगी का उहदे बारे समझाउंदे है, हे काम नरक बसराम बो जोनी परमावणा, कि हे काम तू सानू उच्चियां नीवियां जूनियां विच लै जाना है, और साडे जप तप नूं तू हर लैना है खो लैना है। गुरु अर्जन देव जी महाराज एक जगह सानू होर भी खबरदार करदे है, नेमक स्वाद कारण कोट दिनस दुख पावै, कड़ी मोहित रंग माणे रलियां बोहर बोहर पछतावै। तुसीं सोच के देख लो, जे असीं मन नूं एक ख्याल दे दईए
ਕਿ ਦੇਖ ਪਿਆਰਿਆ ਇੱਕ ਥੋੜ੍ਹੇ ਜਿਹੇ ਬਲਾਸ ਵਾਸਤੇ ਥੋੜ੍ਹੇ ਜਿਹੇ ਸੁੱਖ ਵਾਸਤੇ ਕਰੋੜ ਦਿਨ ਤੈਨੂੰ ਦੁੱਖ ਔਰ ਕਸ਼ਟਾਂ ਵਿੱਚ ਜਾਣਾ ਪਏਗਾ। ਕੋ ਕਰੋੜ ਦਿਨ ਦਾ 33,000 ਸਾਲ ਬਣਦਾ ਹੈ। ਤੁਸੀਂ ਦੇਖ ਲਓ ਜੇ ਮਨ ਨੂੰ ਅਗਰ ਅਸੀਂ ਇਹ ਘਾਟਾ ਦੱਸ ਦਈਏ, ਮੇਰਾ ਖਿਆਲ ਹੈ ਮਨ ਤੋਬਾ ਕਰ ਜਾਏਗਾ, ਇੱਧਰ ਨਹੀਂ ਆਏਗਾ। ਕਬੀਰ ਸਾਹਿਬ ਕਹਿੰਦੇ ਹੈ ਕਿ ਮੈਂ ਆਪਣੀਆਂ ਬਾਹਾਂ ਉੱਪਰ ਕਰਕੇ ਗੁਰੂ ਅੱਗੇ ਪਕਾਰ ਕੀਤੀ ਕਿ ਮੈਨੂੰ ਬਚਾ ਲੈ ਹੈ, ਇਹ ਦੁਸ਼ਮਣ ਘੇਰਦੇ ਹੈ, ਕਹਿੰਦੇ ਮੈਨੂੰ ਮੇਰੇ ਗੁਰੂ ਨੇ ਬਚਾ ਲਿਆ। ਸੱਚੇ ਦਿਲੋਂ ਅਗਰ ਅਸੀਂ ਫਰਿਆਦ ਕਰਦੇ ਹਾਂ, ਇਹ ਇੱਕ ਸਚਿਆਈ ਹੁੰਦੀ ਹੈ, ਗੁਰੂ ਜ਼ਰੂਰ ਮਦਦ ਵਾਸਤੇ ਪਹੁੰਚਦਾ ਹੈ, ਭਾਵੇਂ ਕਿੰਨੀ ਵੀ ਵਿਖੜੀ ਜਗ੍ਹਾ ਕਿਉਂ ਨਾ ਹੋਵੇ। ਸਵਾਲ ਇਹ ਹੁੰਦਾ ਹੈ ਕਿ ਅਸੀਂ ਬਰੀਕੀ ਨਾਲ ਤਾਂ ਇਹ ਖਿਆਲਾਂ ਨੂੰ ਆਪਦੇ ਅੰਦਰ ਜਗ੍ਹਾ ਦੇਈ ਬੈਠੇ ਹੁੰਦੇ ਹਾਂ, ਉੱਤੋਂ ਟੌਂ ਕਈ ਦਫ਼ਾ ਅਸੀਂ ਸਿਮਰਨ ਦਾ ਵੀ ਰਚਾਈ ਬੈਠੇ ਹੁੰਦੇ ਹਾਂ। ਤੁਸੀਂ ਸੋਚ ਕੇ ਦੇਖ ਲਓ ਕਿ ਅਗਰ ਅਸੀਂ ਅੰਦਰੋਂ ਬਾਹਰੋਂ ਸੱਚੇ ਹੋਈਏ ਤਾਂ ਸਾਡੀ ਜ਼ਰੂਰ ਫਕਾਰ ਸੁਣੀ ਜਾਂਦੀ ਹੈ। ਗੁਰੂ ਦੇ ਉੱਤੇ ਜੋ ਬੋਝਾ ਅਸੀਂ ਲੱਦਦੇ ਹਾਂ ਉਹ ਹੁੰਦਾ ਦੁਨਿਆਵੀ ਝਗੜਿਆਂ ਦਾ, ਜੋ ਅਸੀਂ ਦੁਨਿਆਵੀ ਪੱਤਰ ਲਿਖਦੇ ਹਾਂ ਜਾਂ ਇੰਟਰਵਿਊ ਦੇ ਵਿੱਚ ਅਸੀਂ ਦੁਨਿਆਵੀ ਗੱਲਾਂ ਕਰਦੇ ਹਾਂ, ਕਿਉਂਕਿ ਸੰਤਾਂ ਦਾ ਸਾਡੀ ਦੁਨਿਆਵੀ ਜ਼ਿੰਦਗੀ ਨਾਲ ਕੋਈ ਲੇਖਾ ਜੋਖਾ ਨਹੀਂ ਹੁੰਦਾ। ਇਹ ਸਾਨੂੰ ਸਤਸੰਗ ਦੇ ਵਿੱਚ ਹੀ ਸਮਝਾਉਂਦੇ ਹੈ ਕਿ ਜਿੰਨੇ ਤੁਸੀਂ ਆਪਣੇ ਕਾਰਜ ਜ਼ਿੰਦਗੀ ਦੇ ਸ਼ਾਂਤ ਮਨ ਨਾਲ ਕਰੋਗੇ, ਵਿਵੇਕ ਬੁੱਧੀ ਨਾਲ ਆਪਣਾ ਫੈਸਲਾ ਕਰੋਗੇ, ਓਨੇ ਹੀ ਤੁਸੀਂ ਸ਼ਾਂਤ ਜ਼ਿੰਦਗੀ ਬਿਤਾ ਸਕੋਗੇ, ਵੱਧ ਤੋਂ ਵੱਧ ਭਜਨ ਸਿਮਰਨ ਕਰ ਸਕੋਗੇ। ਲੇਕਿਨ ਅਗਰ ਜੇ ਤੁਸੀਂ ਇਹਨਾਂ ਡਾਕੂਆਂ ਤੋਂ ਬਚਣ ਵਾਸਤੇ ਫਰਿਆਦ ਕਰਦੇ ਹੋ ਤਾਂ ਪਿਆਰਿਓ ਇਹ ਸਮਝ ਲਓ ਵੀ ਅਸੀਂ ਉੱਚੇ ਭਾਗਾਂ ਵਾਲੇ ਹਾਂ। ਸੰਤ ਤਾਂ ਚਾਹੁੰਦੇ ਹੈ ਕਿ ਸਾਡੇ ਬੱਚੇ ਇਹਨਾਂ ਤੋਂ ਬਚ ਕੇ ਜਾਣ, ਉਹ ਇੱਕ ਧੋਬੀ ਦੀ ਤਰ੍ਹਾਂ ਹੁੰਦੇ ਹੈ ਜਿਹੜੇ ਕਿ ਆਲਸ ਨਹੀਂ ਕਰਦੇ ਗੇ, ਉਹ ਮੇਲੇ ਤੋਂ ਮੇਲੇ ਜੀਵ ਨੂੰ ਵੀ ਮਦਦ ਪਹੁੰਚਾਉਣ ਵਾਸਤੇ ਤਿਆਰ ਹੋ ਜਾਂਦੇ। ਕਿਉਂਕਿ ਜ਼ਿਆਦਾਤਰ ਤੁਹਾਨੂੰ ਪਤਾ ਹੈ ਕਿ ਪਤਨੀ ਔਰ ਪਤੀ ਦੇ ਜੋ ਸੰਬੰਧ ਹੈ, ਜੋ ਉਹਨਾਂ ਨੇ ਪਿਆਰ ਭਰੀ ਜ਼ਿੰਦਗੀ ਬਣਾਉਣੀ ਹੈ ਜਾਂ ਜੀਵਨ ਨੂੰ ਸਵਰਗ ਬਣਾਉਣਾ ਹੈ, ਉਹ ਉਹਨਾਂ ਦੀ ਖੁਦ ਦੀ ਡਿਊਟੀ ਹੁੰਦੀ ਹੈ। ਹੁਣ ਜੇ ਪਤਨੀ ਆਉਂਦੀ ਹੈ ਜਾਂ ਪੱਤਰ ਲਿਖਦੀ ਹੈ, ਉਹ ਵੀ ਪਤੀ 'ਚ ਸਾਰੇ ਨੁਕਸ ਕੱਢ ਕੇ ਰੱਖ ਦਿੰਦੀ ਹੈ। ਜੇ ਪਤੀ ਲਿਖਦਾ ਹੈ ਉਹਦੇ ਉੱਤੋਂ ਵੀ ਨੁਕਸ ਕੱਢ ਕੇ ਰੱਖ ਦਿੰਦਾ ਹੈ। ਹੁਣ ਤੁਸੀਂ ਸੋਚ ਕੇ ਦੇਖ ਲਓ, ਇੱਕ ਮਹਾਤਮਾ ਨੇ ਆਖਰ ਜਾ ਕੇ ਉਹ ਪੱਤਰ ਪੜ੍ਹਨਾ ਹੈ, ਉਹਦੇ ਦਿਲ ਉੱਤੇ ਕੀ ਬੀਤੇਗੀ, ਕੀ ਇਹੋ ਜਿਹੀਆਂ ਜੋ ਪਰੇਸ਼ਾਨੀਆਂ ਮੀਮ ਬੀਬੀ ਦੀਆਂ ਹੁੰਦੀਆਂ ਹਨ, ਉਹਨਾਂ ਨੂੰ ਘਰੇ ਬੈਠ ਕੇ ਫੈਸਲਾ ਕਰਨ ਦੇ ਵਿੱਚ ਕੀ ਹਰਜ ਹੁੰਦਾ ਹੈ। ਹੁਣ ਸੰਤ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਗੇ ਵੀ ਤੁਸੀਂ ਅਲੱਗ ਅਲੱਗ ਹੋ ਜਾਓ, ਇਸ ਉਹ ਸੋਚ ਵੀ ਨਹੀਂ ਸਕਦੇ ਅਲੱਗ ਅਲੱਗ ਕਰਨ ਵਾਸਤੇ। ਹੋਰ ਬਹੁਤ ਸਾਰੀਆਂ ਗੱਲਾਂ ਹੈ ਇਸ ਤੋਂ ਇਲਾਵਾ ਵੀ ਦੁਨੀਆਦਾਰਾਂ ਦੀਆਂ, ਅਗਰ ਮੈਂ ਦੱਸਾਂ ਤਾਂ ਗ੍ਰੰਥ ਬਣ ਸਕਦਾ ਹੈ ਕਿ ਕਿਤਨੀਆਂ ਕਿਤਨੀਆਂ ਅਸੀਂ ਲੋਕ ਸੰਤਾਂ ਦੇ ਉੱਤੇ ਜਾ ਕੇ ਬੇਹੂਦੀਆਂ ਗੱਲਾਂ ਕਰਨ ਲੱਗ ਜਾਂਦੇ ਹੈ, ਜਿਨ੍ਹਾਂ ਦਾ ਕਿ ਰੂਹਾਨੀ ਰਤਨਾ ਕੋਈ ਮਤਲਬ ਨਹੀਂ ਹੁੰਦਾ। ਅਗਰ ਕੋਈ ਕਾਮ ਤੋਂ ਕ੍ਰੋਧ ਤੋਂ ਬਚਣ ਵਾਸਤੇ ਗੁਰੂ ਅੱਗੇ ਫਰਿਆਦ ਕਰਦਾ ਹੈ, ਸਚਿਆਈ ਤਾਂ ਇਹ ਹੁੰਦੀ ਹੈ ਕਿ ਗੁਰੂ ਨੂੰ ਖੁਸ਼ੀ ਹੁੰਦੀ ਹੈ ਐਸੇ ਜੀਵ ਦੀ ਮਦਦ ਕਰਕੇ। ਗੁਰੂ ਤਾਂ ਸਾਨੂੰ ਲੜਾਉਣ ਵਾਸਤੇ ਹੀ, ਇਹਨਾਂ ਪੰਜਾਂ ਨਾਲ ਮੁਕਾਬਲਾ ਕਰਨ ਵਾਸਤੇ ਹੀ ਸੰਸਾਰ ਵਿੱਚ ਆਉਂਦੇ ਹੈ। ਅਗਰ ਕੋਈ ਸੱਚੇ ਦਿਨ ਇਹਨਾਂ ਦਾ ਮੁਕਾਬਲਾ ਕਰਦੇ ਹੈ ਉਹ ਜ਼ਰੂਰ ਮਦਦ ਕਰਦੇ ਹੈ। ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀਗਾ, 125,000 ਨਾ ਏਕ ਲੜਾਊਂ ਤਬੀ ਗੋਬਿੰਦ ਸਿੰਘ ਨਾਮ ਕਹਾਊਂ। ਸਾਡੇ ਧਰਮ ਗ੍ਰੰਥਾਂ ਦੇ ਵਿੱਚ ਆਉਂਦਾ ਹੈ ਹਿੰਦੂ ਸ਼ਾਸਤਰਾਂ ਦੇ ਵਿੱਚ ਕਿ ਇੱਕ ਇੱਕ ਇੰਦਰੀ ਦੀ 10-10 ਹਾਥੀ ਦੀ ਤਾਕਤ ਬਿਆਨ ਕੀਤੀ ਹੋਈ ਹੈ, ਇੰਦਰੀਆਂ ਨੂੰ ਰੋਕਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਗਾ। ਹੁਣ ਤੁਸੀਂ ਦੇਖ ਲਓ, ਇੱਕ ਹਾਥੀ ਰੋਕਣਾ ਵੀ ਇਨਸਾਨ ਵਾਸਤੇ ਮੁਸ਼ਕਲ ਹੈ, ਕਿੱਥੇ 10,000 ਹਾਥੀ ਦੀ ਇੱਕ ਇੰਦਰੀ ਵਿੱਚ ਤਾਕਤ ਲਿਖੀ ਹੈ। ਦਾਓ ਦਾ ਇਹ 100 ਹੋ ਗਿਆ, 25,000 ਹਾਥੀ ਦੀ ਤਾਕਤ ਇਕੱਲੇ ਮਨ ਵਿੱਚ ਲਿਖੀ ਹੋਈ ਹੈ। ਇਹ 125,000 ਕਰਾਹੇ ਪਾਉਣ ਵਾਲੀ ਤਾਕਤ ਹੈ ਜੀਵ ਨੂੰ। ਲੇਕਿਨ ਗੁਰੂ ਇਹਨਾਂ ਦੇ ਨਾਲ ਮੁਕਾਬਲਾ ਕਰਨ ਵਾਸਤੇ ਹੀ ਆਤਮਾ ਨੂੰ ਸੰਸਾਰ ਵਿੱਚ ਆਉਂਦੇ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ ਹੈ, ਚਿੜੀਆਂ ਤੋਂ ਮੈਂ ਬਾਜ ਤੜਾਊਂ ਤਵੀ ਗੋਬਿੰਦ ਸਿੰਘ ਨਾਮ ਕਹਾਊਂ। ਆਤਮਾ ਸਾਡੀ ਚਿੜੀ ਹੈ, ਮਨ ਸਾਡਾ ਬਾਜ ਹੈ। ਉਹ ਕਹਿਣ ਲੱਗਿਆ, ਮੈਂ ਇਸ ਨੂੰ ਆਤਮਾ ਦੇ ਪੈਰਾਂ ਹੇਠ ਰੋਲ ਦੂੰਗਾ, ਇਹਨੂੰ ਇਹਦੇ ਵਸ ਵਿੱਚ ਕਰ ਦੂੰਗਾ, ਮੈਂ ਤਦ ਹੀ ਗੁਰੂ ਕਹਾਊਂਗਾ। ਮੇਰਾ ਗੁਰੂ ਕੁਲ ਮਾਲਕ ਮਹਾਰਾਜ ਕਿਰਪਾਲ ਜਿਸ ਵਕਤ
ਮੈਨੂੰ ਇੱਥੇ ਅੰਦਰ ਬਿਠਾਉਣ ਲੱਗਿਆ, ਅੱਖਾਂ 'ਤੇ ਹੱਥ ਧਰਿਆ। ਕਹਿੰਦਾ ਦੇਖ ਅੰਦਰ ਅੱਖਾਂ ਖੋਲਣੀਆਂ ਬਾਹਰ ਨਹੀਂ ਖੋਲਣੀਆਂ। ਮੈਂ ਸੱਚ ਕਹਿੰਦਾ ਮੈਂ ਇੱਕ ਯਤੀਮ ਦੀ ਤਰ੍ਹਾਂ, ਇੱਕ ਲਵਾਸ ਦੀ ਤਰ੍ਹਾਂ ਸੱਚੇ ਦਿਲੋਂ ਅੰਦਰੋਂ ਵੀ ਹਿੰਜੂਆਂ ਸਿੱਟੀਆਂ ਸੀ, ਬਾਹਰੋਂ ਵੀ ਅੱਖਾਂ ਵਿੱਚ ਪਾਣੀ ਕੱਢ ਕੇ ਦਿਖਾਇਆ, ਲੇਕਿਨ ਬਾਹਰਲੇ ਪਾਣੀ ਨਾਲੋਂ ਜਿਹੜਾ ਅੰਦਰਲਾ ਪਾਣੀ ਸੀ ਅੱਖਾਂ ਦਾ, ਉਹ ਇਸ ਤੋਂ ਵੀ ਵੱਡੀ ਕੀਮਤ ਵਾਲਾ ਸੀ। ਮੈਂ ਕਿਹਾ ਮੇਰੀ ਲਾਜ ਰੱਖ ਲਈ, ਇਹ ਕਾਲ ਦਾ ਰਾਜ ਹੈ, ਕਾਲ ਪਿੱਛੇ ਪਿਆ ਹੋਇਆ ਹੈ, ਮੇਰੀ ਲਾਜ ਤੇਰੇ ਹੱਥ ਵਿੱਚ ਹੀ ਹੈ। ਤੁਸੀਂ ਸੋਚ ਕੇ ਦੇਖ ਸਕਦੇ ਹੋ, ਇਹ ਉਹਨਾਂ ਦੀ ਹੀ ਦਇਆ ਸੀ ਜਿਹਨੇ ਕਿ ਮੈਨੂੰ ਸਾਫ਼ ਰੱਖਿਆ। ਉਹਨਾਂ ਦੀ ਦਇਆ ਮੈਨੂੰ ਬਚਪਨੇ ਤੋਂ ਹੀ ਮਿਲਦੀ ਰਹੀ ਹੈ, ਕਿਉਂਕਿ ਜਿਸ ਨੂੰ ਉਹਨਾਂ ਨੇ ਬਚਾਉਣਾ ਹੁੰਦਾ ਹੈ, ਪਹਿਲੇ ਦਿਨੋਂ ਹੀ ਉਹਨਾਂ ਦੇ ਖਿਆਲਾਂ ਦੇ ਅੰਦਰ ਉਹ ਪ੍ਰਭੂ ਦਾ ਪਿਆਰ ਜਾਗ ਪੈਂਦਾ ਹੈ ਔਰ ਬਰਿਆਈ ਤੋਂ ਉਹਨਾਂ ਨੂੰ ਬਚਾਈ ਰੱਖਦਾ ਹੈ। ਬਾਬਾ ਬਿਸ਼ਨ ਦਾਸ ਜਿਨ੍ਹਾਂ ਤੋਂ ਕਿ ਮੈਨੂੰ ਦੋ ਸ਼ਬਦ ਦਾ ਭੇਦ ਮਿਲਿਆ ਸੀ, ਜਿਨ੍ਹਾਂ ਨੇ ਕਿ ਮਜ਼ਬੂਤ ਨੀਂਦ ਇਹ ਜ਼ਿੰਦਗੀ ਦੀ ਡਾਲੀ, ਉਹਨਾਂ ਨੇ ਮੈਨੂੰ ਇੱਕ ਦਫ਼ਾ ਕਿਹਾ, ਕਿਉਂਕਿ ਮੈਂ ਜਵਾਨ ਅਵਸਥਾ 'ਚ ਸੀਗਾ, ਮੈਨੂੰ ਕਹਿੰਦੇ ਦੇਖ ਵੀ ਬੇਟਾ, ਅਗਰ ਕੋਈ ਵੀ ਬਰਿਆਈ ਤੂੰ ਕਰੇਗਾ, ਸ਼ਰਾਬ ਪੀਏਗਾ, ਕੋਈ ਭੋਗਾਂ 'ਚ ਫਸੇਗਾ, ਲੋਕ ਮੈਨੂੰ ਬੁਰਾ ਕਹਿਣਗੇ ਕਿ ਇਹ ਉਹਦਾ ਚੇਲਾ ਹੈ। ਉਹ ਕਹਿਣ ਲੱਗੇ ਮੈਥੋਂ ਸੁਣਿਆ ਨਹੀਂ ਜਾਣਾ, ਜਰਿਆ ਵੀ ਨਹੀਂ ਜਾਣਾ, ਹੋ ਸਕਦਾ ਮੈਂ ਉਸ ਵੇਲੇ ਆਤਮਘਾਤਲੀ ਕਰ ਲਵਾਂ। ਇਹ ਹੁਣ ਤੂੰ ਸੋਚ ਕੇ ਚੱਲੀ ਕਿ ਜਿੱਥੇ ਸੇਵਕ ਦੀ ਲਾਜ ਗੁਰੂ ਦੇ ਹੱਥ ਵਿੱਚ ਹੁੰਦੀ ਹੈ, ਉੱਥੇ ਪਿਆਰੇ ਗੁਰੂ ਦੀ ਲਾਜ ਵੀ ਸੇਵਕ ਦੇ ਹੱਥ ਵਿੱਚ ਹੁੰਦੀ ਹੈ। ਕਿਉਂਕਿ ਬਾਬਾ ਬਿਸ਼ਨ ਦਾਸ ਨੇ ਮੈਥੋਂ ਸਿਵਾਏ ਕਿਸੇ ਨਾਮ ਨਹੀਂ ਦਿੱਤਾ ਸੀਗਾ, ਆਪਦਾ ਭੇਦ ਨਹੀਂ ਦਿੱਤਾ ਸੀਗਾ, ਉਹ ਬੜੇ ਸਖਤ ਹੁੰਦੇ ਸਨ। ਸੋ ਪਿਆਰਿਓ, ਮੈਂ ਉਹਨਾਂ ਦਾ ਬਚਨ, ਕਾਫ਼ੀ ਉੱਚੀਆਂ ਨੀਵੀਆਂ ਜਗ੍ਹਾ 'ਚ ਮੈਨੂੰ ਜਾਣਾ ਪਿਆ, ਮੈਂ ਪੱਲੇ ਬੰਨਿਆ। ਜਦ ਮੈਂ ਘਰੋਂ ਮਾਲਕ ਦੀ ਖੋਜ ਵਿੱਚ ਨਿਕਲਿਆ, ਮੇਰੀ ਮਾਤਾ ਨੇ ਕਿਹਾ ਸੀ ਵੀ ਦੇਖ ਬੇਟਾ, ਕਿਸੇ ਦਾ ਕੱਪੜਾ ਨਾ ਪਹਿਰੀ, ਕਿਸੇ ਦਾ ਮੰਗ ਕੇ ਨਾ ਖਾਈ, ਇਹਦੀ ਸਾਨੂੰ ਬੜੀ ਭਾਰੀ ਲਾਜ ਆਏਗੀ। ਜਦ ਤੇਰੇ ਕੋਲ ਖਰਚਾ ਮੁੱਕ ਜਾਵੇ, ਤੂੰ ਘਰੇ ਆ ਕੇ ਖਰਚਾ ਆਸਾਨੀ ਨਾਲ ਲਿਜਾ ਸਕਦਾ ਹੈ, ਤੈਨੂੰ ਕੋਈ ਅਸੀਂ ਰੋਕਾਂਗੇ ਨਹੀਂ, ਤੇਰੇ ਪਿਆਰ ਨੂੰ ਤੇਰੀ ਲਗਨ ਨੂੰ ਅਸੀਂ ਸਮਝਦੇ ਹਾਂ। ਮੈਂ ਅੱਜ ਵੀ ਅਗਰ ਜੇ ਮੈਨੂੰ ਕੋਈ ਮਜਬੂਰ ਕਰਦਾ ਹੈ, ਮੈਂ ਆਪਦੀ ਮਾਤਾ ਦਾ ਬਚਨ ਦੁਹਰਾਉਣਾ ਹੈ ਕਿ ਨਾ, ਮੇਰੀ ਕੋਸ਼ਿਸ਼ ਹੈ। ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਬੇਟਾ, ਅਗਰ ਕੋਈ ਮਜਬੂਰ ਕਰੇ ਉਸ ਨੂੰ ਉਹਨਾਂ ਕੋ ਵਜਾਨਾ ਕਿਸੇ ਵੀ ਬਹਾਨੇ ਨਾਲ ਦੇ ਦੇਣਾ ਹੈ, ਉਹਦਾ ਵੀ ਦਿਲ ਨਹੀਂ ਤੋੜਨਾ ਗਾ। ਔਰ ਇਸੇ ਤਰ੍ਹਾਂ ਬਾਬਾ ਬਿਸ਼ਨ ਦਾਸ ਦਾ ਜੋ ਬਚਨ ਸੀ, ਮੈਂ ਉਹ ਛੀਕ ਕੇ ਗੱਠੜੀ ਦੇ ਨਾਲ ਆਪਦੀ ਗੰਢ ਦੇ ਲਈ ਪੱਲੇ। ਕਈ ਉੱਚੀਆਂ ਨੀਵੀਆਂ ਜਗ੍ਹਾ 'ਚ ਜਾਣਾ ਪਿਆ, ਦੇਖਣਾ ਪਿਆ, ਲੇਕਿਨ ਉਹ ਮਹਾਂਪੁਰਸ਼ ਦਾ ਬਚਨ ਜੋ ਸੀ ਕਿ ਇਹਨੂੰ ਪਾਲਣਾ ਹੈ, ਕਿਉਂਕਿ ਕਬੀਰ ਸਾਹਿਬ ਨੇ ਕਿਹਾ ਸੀ ਮਾੜਾ ਕੁੱਤਾ ਖਸਮੇ ਗਾਲ, ਔਰ ਲੋਕ ਕੀ ਕਹਿਣਗੇ ਕਿ ਇਹ ਫਲਾਣੇ ਗੁਰੂ ਦਾ ਸ਼ਿਸ਼ ਹੈ। ਮੈਂ ਕਹਿੰਦਾ ਹੁੰਦਾ ਕਿ ਪਿਆਰਿਓ, ਸ਼ਿਸ਼ ਤੋਂ ਹੀ ਗੁਰੂ ਦਾ ਪਤਾ ਲੱਗਦਾ ਹੈ। ਜਿੰਨੇ ਕਿਸੇ ਗੁਰੂ ਦੇ ਚੰਗੇ ਸ਼ਿਸ਼ ਹੋਣਗੇ, ਓਨਾ ਹੀ ਉਸ ਦਾ ਵੱਧ ਮਾਣ ਹੋਏਗਾ, ਜਿੰਨੇ ਉਹ ਵੱਧ ਦਰਗਾਹ ਵਿੱਚ ਲਿਜਾਏਗਾ, ਮਾਲਕ ਦੇ ਅੱਗੇ ਲੈ ਕੇ ਜਾਏਗਾ, ਓਨਾ ਹੀ ਉਹ ਆਪਣੇ ਆਪ ਨੂੰ ਭਾਗਸ਼ਾਲੀ ਸਮਝੇਗਾ। ਸੱਚਾਈ ਤਾਂ ਇਹ ਰਹੀ ਕਿ ਬਾਬਾ ਬਿਸ਼ਨ ਦਾਸ ਨੇ ਕਿਹਾ ਕਿ ਸਦਾ ਖੇਤੀ ਕਰਕੇ ਆਪਦਾ ਨਿਰਵਾਹ ਕਰਨਾ ਹੈ, ਆਲਸੀ ਨਹੀਂ ਬਣਨਾ। ਜਦ ਮੈਂ ਪੰਜਾਬ ਛੱਡਿਆ, ਫੌਰਨ ਇੱਥੇ ਜ਼ਮੀਨ ਖਰੀਦ ਲਈ ਸੀ, ਉਸ ਵਕਤ ਇਸ ਨੂੰ ਬੀਕਾਨੇਰ ਦਾ ਇਲਾਕਾ ਕਹਿੰਦੇ ਹੁੰਦੇ ਸੀਗੇ, ਆ ਕੇ ਮੈਂ ਸਦਾ ਹੀ ਹੱਥੀਂ ਕਿਰਤ ਕੀਤੀ ਸੀ। ਮੈਨੂੰ ਅੱਜ ਵੀ ਕੋਈ ਆਪਦੀ ਕਿਰਤ ਕਰਦਿਆਂ ਕਦੇ ਕੋਈ ਸ਼ਰਮ ਮੈਂ ਮਹਿਸੂਸ ਨਹੀਂ ਕੀਤੀ। ਜਿਤਨੇ ਕਿ ਜੋਗਰਾ ਮੈਂ ਹੈ, ਮੈਂ ਜ਼ਰੂਰ ਆਪਦੀ ਕੋਸ਼ਿਸ਼ ਕਰਦਾ ਰਹਿੰਦਾ। ਸੋ ਪਿਆਰਿਓ, ਉਸ ਤੋਂ ਬਾਅਦ ਆ ਗਿਆ ਕ੍ਰੋਧ। ਕ੍ਰੋਧ ਦੇ ਵੀ ਤੁਸੀਂ ਆਪਦੇ ਮਨ ਨੂੰ ਜ਼ਰੂਰ ਕੋ ਫਾਇਦੇ ਦੱਸੋ ਕਿ ਦੇਖ ਬਈ, ਕ੍ਰੋਧ ਜਿਹੜਾ ਹੈ ਇਹ ਇੱਕ ਬਹੁਤ ਭੈੜੀ ਅੱਗ ਹੈ, ਜਿਸ ਦੇ ਉੱਤੇ ਹਮਲਾ ਕਰਦਾ ਹੈ, ਜਿਸ ਦੇ ਕਾਰੇ ਅੱਗ ਲੱਗ ਜਾਂਦੀ ਹੈ ਉਸਨੂੰ ਭਸਮ ਕਰ ਦਿੰਦਾ ਹੈ, ਚੰਗੇ ਗੁਣਾਂ ਨੂੰ ਤਾਂ ਰਾਖ ਹੀ ਬਣਾ ਦਿੰਦਾ ਹੈ। ਲੋਭ ਜਿਹੜਾ ਹੈ ਇਹ ਮਾਸ ਦੇ ਲੋਥੜੇ ਦੀ ਤਰ੍ਹਾਂ ਇਨਸਾਨ ਨੂੰ ਬਣਾ ਦਿੰਦਾ ਹੈ। ਉਹਦਾ ਪਿਆਰ ਨਾ ਪੁੱਤਰ ਨਾ ਹੁੰਦਾ, ਨਾ ਧੀ ਨਾ ਹੁੰਦਾ ਹੈ, ਉਹ ਆਪਦੀਆਂ ਤ੍ਰਿਸ਼ਨਾ ਪੂਰੀਆਂ ਕਰਨ ਵਾਸਤੇ ਹੀ ਲੱਗਿਆ ਹੁੰਦਾ ਹੈ। ਇਹਦਾ ਵੀ ਮਨ ਨੂੰ ਅੱਛੀ ਤਰ੍ਹਾਂ ਸਮਝਾ ਦਿਓ ਕਿ ਦੇਖ ਵੀ ਪਿਆਰਿਆ, ਲੋਭ ਵੀ ਆਦਮੀ ਵੀ ਪਰਮਾਤਮਾ ਦੀ ਭਗਤੀ ਨਹੀਂ ਕਰ ਸਕਦਾ ਗਾ। ਇਸ ਇਹੀ ਹਾਲਤ ਮੋਹ ਦਾ ਹੈ। ਮੋਹ ਹੀ ਸਾਨੂੰ ਦੁਨੀਆਂ ਦਾ ਵਾਰ ਵਾਰ ਇਹ ਸੰਸਾਰ ਵਿੱਚ ਖਿੱਚ ਕੇ ਲਿਆਉਂਦਾ ਹੈ। ਮੋਹ ਵੀ ਇੱਕ ਸਾਡਾ ਬਹੁਤ ਵੱਡਾ ਜਾਨੀ ਦੁਸ਼ਮਣ ਹੁੰਦਾ ਹੈ।
ਇਹੀ ਹਾਲਤ ਹੰਕਾਰ ਦੀ ਹੈ। ਹੰਕਾਰ ਦੀ ਉਮਰ ਵੀ ਜ਼ਿਆਦਾ ਵੱਡੀ ਹੁੰਦੀ ਹੈ। ਇਹ ਸਾਰੀਆਂ ਇੰਦਰੀਆਂ ਤੋਂ ਮਗਰੋਂ ਆ ਕੇ ਹਾਰ ਮੰਨਦਾ ਹੈ। ਇਸ ਵਾਸਤੇ ਆਪ ਕਹਿਣ ਲੱਗੇ, ਇਹਨਾਂ ਦੇ ਬਚਨ ਦੀ ਜੋ ਦਵਾਈ ਹੈ, ਸੰਤਾਂ ਨੇ ਸਾਨੂੰ ਸ਼ਬਦ ਨਾਮ ਦੀ ਕਮਾਈ ਦੱਸੀ ਹੈ। ਅਗਰ ਅਸੀਂ ਸ਼ਬਦ ਨਾਮ ਦੀ ਕਮਾਈ ਕਰਾਂਗੇ ਤਾਂ ਸਾਡੀ ਆਤਮਾ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਇਹ ਇੱਕ ਚਿੜੀ ਜੈਸੀ ਕਮਜ਼ੋਰ ਬਾਜ ਜੈਸੀ ਤਾਕਤਵਰ ਹੋ ਜਾਏਗੀ, ਇਹਦਾ ਮੁਕਾਬਲਾ ਕਰ ਲਈ। ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਸੀਗੇ, ਜਦੋਂ ਸਾਡੀ ਦੁਨੀਆਂਦਾਰਾਂ ਦੀ ਦੁਰਦਸ਼ਾ ਔਰ ਹਾਲਤ ਦੱਸਦੇ ਹੁੰਦੇ ਕਿ ਅਸੀਂ ਯਾਰ ਖਾਈ ਵੀ ਜਾਂਦੇ ਹਾਂ, ਹੈ ਵੀ ਕਰੀ ਜਾਂਦੇ ਹਾਂ। ਕਬੀਰ ਸਾਹਿਬ ਕਹਿੰਦੇ ਹੈ ਕਿ ਹੱਥ ਵਿੱਚ ਦੀਵਾ ਲੈ ਕੇ ਜਦੋਂ ਇਨਸਾਨ ਖੂਹ ਦੇ ਵਿੱਚ ਗਿਰਦਾ ਹੈ, ਖੁਦ ਹੀ ਉਹਨੂੰ ਕੌਣ ਬਚਾ ਸਕਦਾ। ਇਸ ਵਾਸਤੇ ਸਾਨੂੰ ਇਮਾਨਦਾਰੀ ਨਾਲ ਗੁਰੂ ਦੇ ਬਿਤਾਏ ਹੋਏ ਰਸਤੇ ਉੱਤੇ ਚੱਲਣਾ ਚਾਹੀਦਾ ਹੈ। ਅਗਰ ਅਸੀਂ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਦੇ ਹਾਂ, ਭਜਨ ਸਿਮਰਨ ਕਰਦੇ ਹਾਂ, ਡੈਰੀ ਰੱਖਦੇ ਹਾਂ, ਗੁਰੂ ਆਪਣੀ ਡਿਊਟੀ ਜ਼ਰੂਰ ਕਰੇਗਾ। ਉਹ ਕਦੇ ਵੀ ਆਪਣੀ ਡਿਊਟੀ ਤੋਂ ਕੁਤਾਹੀ ਨਹੀਂ ਕਰਦਾ।